ਦੋਸਤੋ 11ਵੀਂ ਜਮਾਤ ਦਾ ਪ੍ਰੀ ਬੋਰਡ ਵੀ ਆਪਣੇ ਕੋਲ ਆ ਕੇ ਨਿਕਲ ਕੇ ਆ ਚੁੱਕਿਆ, ਜੋ ਕਿ 11ਵੀਂ ਜਮਾਤ ਦਾ ਜਰਨਲ ਇੰਗਲਿਸ਼ ਦਾ ਪੇਪਰ ਹੋਣ ਜਾ ਰਿਹਾ ਪ੍ਰੀ ਬੋਰਡ ਦਾ ਕੱਲ੍ਹ ਨੂੰ, ਠੀਕ ਆ ਨਾ। ਉਹਨਾਂ ਦਾ ਕੁਐਸਚਨ ਪੇਪਰ ਵੀ ਆਪਣੇ ਕੋਲ ਰੀਅਲ ਕੁਐਸਚਨ ਪੇਪਰ ਆ, ਉਹ ਆ ਚੁੱਕਿਆ। ਦੋਸਤੋ ਇਹ ਤੁਹਾਨੂੰ ਦੱਸਦੇ ਆ ਕਿਵੇਂ ਤੁਹਾਨੂੰ ਮਿਲੇਗਾ। ਤਾਂ ਦੋਸਤੋ ਸਿੰਪਲ ਜੀ ਗੱਲ ਆ, ਤੁਸੀਂ ਟੈਲੀਗ੍ਰਾਮ ਚੈਨਲ ਆਪਣਾ ਜੁਆਇਨ ਕਰਨਾ। ਟੈਲੀਗ੍ਰਾਮ ਚੈਨਲ ਆ ਦੋਸਤੋ ਟੈਕਨੀਕਲ ਦਿਓਲ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕਿ ਕਿਹੜਾ ਚੈਨਲ ਆ। ਉਸ ਨੂੰ ਤੁਸੀਂ ਜੁਆਇਨ ਕਰਕੇ ਉਹਦੇ ਵਿੱਚ ਤੁਹਾਨੂੰ ਜਿਹੜਾ ਕਿ ਇਹ ਪੇਪਰ ਆ ਉਹ ਮਿਲ ਜਾਵੇਗਾ, 11ਵੀਂ ਦਾ ਰੀਅਲ ਪੇਪਰ ਆ। ਤੇ ਦੋਸਤੋ ਜੇਕਰ ਤੁਹਾਡਾ ਕੋਈ ਹੋਰ ਵੀ ਸਵਾਲ ਜਵਾਬ ਆ, ਤੁਸੀਂ ਕਮੈਂਟਾਂ ਵਿੱਚ ਦੱਸੋ, ਜਾਂ ਫਿਰ ਮੈਨੂੰ ਦੋਸਤੋ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਇੰਸਟਾਗ੍ਰਾਮ ਆਈਡੀ ਹੈ ਦੋਸਤੋ ਆਪਣੀ ਟੈਕਨੀਕਲ ਦਿਓਲ, ਉੱਥੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ ਜੇਕਰ ਤੁਸੀਂ ਕੁਝ ਪੁੱਛਣਾ ਚਾਹੋ। ਤਾਂ ਟੈਲੀਗ੍ਰਾਮ ਤੇ ਦੋਸਤੋ ਮੈਂ ਤੁਹਾਨੂੰ ਭੇਜ ਦੇਣਾਗਾ। ਇਹ ਇੰਗਲਿਸ਼ ਦਾ ਪੇਪਰ ਹੈਗਾ, ਜਰਨਲ ਇੰਗਲਿਸ਼ ਦਾ 11ਵੀਂ ਜਮਾਤ ਦਾ। ਟੈਲੀਗ੍ਰਾਮ ਚੈਨਲ ਦੋਸਤੋ ਕਿਹੜਾ ਹੈਗਾ ਮੈਂ ਤੁਹਾਨੂੰ ਉਹ ਦਿਖਾ ਦੇਣਾ ਇੱਕ ਵਾਰ। ਤਾਂ ਦੋਸਤੋ ਆਹ ਆਪਣਾ ਟੈਲੀਗ੍ਰਾਮ ਚੈਨਲ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਇੱਥੇ ਪਹਿਲਾਂ ਮੈਂ 7th ਦਾ ਪ੍ਰੀ ਬੋਰਡ ਵੀ ਪਾਤਾ ਸੀ, ਜੋ ਕਿ ਆ ਚੁੱਕਿਆ, ਲੀਕ ਹੋ ਚੁੱਕਿਆ। ਤੇ ਹੁਣ ਮੈਂ 11ਵੀਂ ਦਾ ਵੀ ਪਾ ਦਿੰਦਾ, ਤੇ ਬਾਕੀ ਕਲਾਸਾਂ ਦੇ ਵੀ ਜਿਵੇਂ ਆਉਂਦੇ ਜਾਣਗੇ ਉਹ ਆਪਾਂ ਟੈਲੀਗ੍ਰਾਮ ਚੈਨਲ 'ਚ ਵੀ ਪਾਉਂਦੇ ਜਾਵਾਂਗੇ, ਤੇ ਚੈਨਲ 'ਤੇ ਵੀਡੀਓ ਬਣਾ ਕੇ ਵੀ ਦੱਸਦੇ ਜਾਵਾਂਗੇ। ਇਸ ਲਈ ਟੈਲੀਗ੍ਰਾਮ ਚੈਨਲ ਵੀ ਜੁਆਇਨ ਕਰਕੇ ਰੱਖੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰਕੇ ਰੱਖੋ, ਤਾਂ ਕਿ ਜਦੋਂ ਵੀ ਵੀਡੀਓ ਪਾਈ ਨੋਟੀਫਿਕੇਸ਼ਨ ਮਿਲ ਜੇ। ਫਟਾਫਟ ਇਸ ਨੂੰ ਜੁਆਇਨ ਕਰ ਲਓ ਦੋਸਤੋ, ਇੱਥੇ ਤੁਹਾਡਾ ਜਿਹੜਾ ਪੇਪਰ ਆ ਉਹ ਮਿਲ ਜਾਵੇਗਾ। ਓਕੇ ਦੋਸਤੋ, ਠੀਕ ਆ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਬਾਏ ਬਾਏ। ਡਾਊਟਨੈਟ ਬੱਚਿਓ, ਤੁਸੀਂ ਕਿਸੇ ਵੀ ਸਵਾਲ ਵਿੱਚ ਅਟਕ ਗਏ ਹੋ ਜਾਂ ਤੁਹਾਡੇ ਤੋਂ ਸੋਲਵ ਨਹੀਂ ਹੋ ਪਾ ਰਿਹਾ ਹੈ, ਬਸ ਤੁਸੀਂ ਉਸ ਕੁਐਸਚਨ ਦਾ ਫੋਟੋ ਲੈਣਾ ਹੈ, ਕੁਐਸਚਨ ਨੂੰ ਕ੍ਰੌਪ ਕਰਨਾ ਹੈ, ਤੇ 5 ਸਕਿੰਟ ਦੇ ਅੰਦਰ ਅੰਦਰ ਤੁਹਾਨੂੰ ਉਸ ਕੁਐਸਚਨ ਦੀ ਵੀਡੀਓ ਸੋਲੂਸ਼ਨ ਮਿਲ ਜਾਵੇਗਾ। ਫਿਰ ਚਾਹੇ ਤੁਹਾਡਾ ਕੁਐਸਚਨ ਹੋਮਵਰਕ ਦਾ ਹੋਵੇ, CBSE ਦਾ, UP ਬਿਹਾਰ ਮਹਾਰਾਸ਼ਟਰ MP ਜਾਂ ਕਿਸੇ ਵੀ ਸਟੇਟ ਬੋਰਡ ਦਾ ਹੋਵੇ, ਚਾਹੇ ਤੁਹਾਡਾ ਕੁਐਸਚਨ IIT JEE ਨੀਟ ਜਾਂ ਕਲਾਸ 6ਵੀਂ ਤੋਂ 12ਵੀਂ ਤੱਕ ਦਾ ਸਵਾਲ ਹੋਵੇ, ਇਹਨਾਂ ਸਭ ਦਾ ਜਵਾਬ ਮਿਲੇਗਾ ਡਾਊਟਨੈਟ ਐਪ ਤੇ। ਜਾਂ ਫਿਰ ਕਿਸੇ ਵੀ ਸਬਜੈਕਟ ਦਾ ਹੋਵੇ, ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ, ਮੈਥ, ਸਾਇੰਸ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ ਡਾਊਟਨੈਟ ਐਪ ਦੇ। ਡਾਊਟਨੈਟ ਤੇ ਕਲਾਸ 9ਵੀਂ ਤੋਂ 12ਵੀਂ ਦੇ ਲਈ ਚੱਲ ਰਹੀਆਂ ਹਨ ਇੰਗਲਿਸ਼ ਤੇ ਹਿੰਦੀ ਮੀਡੀਅਮ ਵਿੱਚ ਲਾਈਵ ਕਲਾਸਿਸ, ਯਾਨੀ ਹੁਣ ਪੂਰੀ ਪੜ੍ਹਾਈ ਹੋਵੇਗੀ ਡਾਊਟਨੈਟ ਐਪ ਤੇ। 3 ਕਰੋੜ ਤੋਂ ਜ਼ਿਆਦਾ ਬੱਚੇ ਡਾਊਟਨੈਟ ਐਪ ਤੇ ਪੜ੍ਹਾਈ ਕਰ ਰਹੇ ਹਨ, ਤਾਂ ਤੁਸੀਂ ਵੀ ਜਾਓ ਤੇ ਡਾਊਟਨੈਟ ਐਪ ਡਾਊਨਲੋਡ ਕਰੋ।